मित्रों कहिंदे ने कि जे रस्ता खूबसूरत है तो इस गल का पता करो कि वह कहड़े ही मंजिल वाल जाता है, पर जे मंजिल खूबसूरत है तो फिर रस्ते की परवाह ना मनो, कैम होके तगड़े होके तुरे रहो, एक ना एक दिन तुहानू कामयाबी जरूर मिलेगी। ते अज तुहानू उस खूबसूरत मंजिल वाल जाते इन्ह मुसाफरां नाल मुलाकात कराउण लगे हां, इन्हां दे रूबरू कर लगे हां। आपां पहुंचे हां जी जिला श्री मुक्तसर साहब के पिंड भागसर दे विच, ते बहुत ही खूबसूरत नुकरा घोड़ा तुहाडे लई लैके आए हाँ। तो यह हैगा है जी हाथी घोड़े का पुत, तो की इहदी उम्र है, की इहदे बॉडी स्ट्रक्चर है, किन्नी इहदी हाइट है, सारी गल्लबात आपां प्रोपर इंटरव्यू दे विच तुहानू दस देनी है। पर स्टार्टिंग दे विच मैं दस दा कि आ घोड़े की एक रियर चाल जरूर चैक करो, अगे भी तुहानू शॉट विखाउने आ, आ गया क्यों रखदा है ना फिर पब बोच बोच के, ये तो वह गल बनी सज्जनों के जिमें कहते होंगे दो पैर घट तुरना पर तुरना मड़कदे नाल, ते ए गल पूरी इस जानवर ते ढुकदी है मित्रों। बाकी आ खालसा जी नाल भी तुहाडी मुलाकात करावांगे, गुरप्रीत सिंह खालसा बई इन्हां ने ये घोड़े नूं ट्रेनिंग दित्ती है, इन्हां ने ये घोड़े नूं तोरिया है, सारी गल्लबात आपां करांगे। ते नाल तुहानूं आ प्यारी जी बच्ची भी दिखाउणे आ इसे घोड़े की, रिजल्ट आ गया मित्रों, ते क्यों आपदे बाप वांगू बोच बोच के सोच सोच के पब रखदी है ना, पूरा पूरी स्पॉटलैस बच्ची है। जे तुसी इस घोड़े तो मान लो रिजल्ट भी लेना चाहते हो तो तुसी दिते नंबर ते संपर्क कर सकते हो। बाकी जे इन्हां प्यारियां विशेरियां चों कोई तुहाडा विचार बने, तो बई हुण कहिंदे सी कि जे सानूं कोई चंगी गल लगी तो असी भई इन्हां नूं सेल भी कर दांगे, तो जे तुहाडी कोई खुशी वाली वधाई वाला काम हो गया तो बई मैनूं भी फोन करके दस दिओ कि मित्रा वधाई बन गई। तो बाकी सारे जानवर होर घोड़े घोड़ियाँ भी तुहानू विखाउने आ। तो पहला आपां बापू जी के दर्शन कर लीए, बापू जी की उम्र है जी 105 साल तकरीबन, ये भाई रिंपा जी के दादा जी ने, तो असी वाहिगुरु गड़ी अरदास करते हैं कि परमात्मा इन्हां नू होर लंबी उम्र बख्शे, चढ़दी कला च रहन। एक नंबर पर बैठे ने बई जी पिता जी, दो नंबर पर दादा जी, तीन नंबर पर बई रिंपा, तो उन्होंने दो बेटे, यानी कि चार पीढ़ियाँ इस टाइम अपने फोन की स्क्रीन पर ने, तो बहुत इतफाक बनया हुआ, बहुत वधिया गल है। बाकी जिन्हां भरावां ने पिछली वीडियो सोहणे कमेंट किए उन्होंने नाम ने जी, बीबा बॉय परमिंदर सिंह सोल फार्म, हरप्रीत सिंह, संदीप किंगरा, शाम लाल जी, खुशप्रीत सिंह, डॉग एंड हॉर्स लवर, गुरप्रीत बराड़, रवि सिंह, कुलवीर सिंह बराड़, भगवान बराड़, जसमीर बराड़, विक्रम गिल, रेशम मान, गुरभेज बराड़, के मान, राय सरपंच, गुरविंदर सिंह बाबा सरां। वीडियो किवें लगी? चंगी लगी तो पा दिओ भड़थू, कर दिओ शेयर, लाइक जरूर करो, चैनल सबसक्राइब कर लो। आ जाओ मिलते हैं वीडियो, धन्यवाद। हाँ जी, सत श्रीकाल स्रोतो, चैनल आम तो खास वेख रहे सारी भरावां दा एक बारी तो फिर मैं सुख संधू तुहाडे अपने चैनल ते निघा स्वागत करदा ते जी आखदा। जिहड़े दोस्त आपां नूं अपने फेसबुक पेज आम तो खास दे जरिए देख रहे ने उहनां नूं भी प्यार सत्कार ते अदब नाल उहनां दा भी स्वागत करदे आ ते जी आखदे आ। दोस्तों अक्सर ही तुहानूं घोड़े विखाउंदे आ, पूरे अत तो अत घोड़े विखाने, तो सिरे तो सिरा घोड़ा विखाने, घैंट तो घैंट जानवर लियाउण दी तुहाडे सामने फलमा के तुहानूं दिखाउण दी कोशिश करदे आ। अज आप पहुँचे हाँ जी पिंड इन्हों का है जी भागसर, घोड़ा थोड़ा जहा स्टार्टिंग थोनू मैं विखा के हटिया है, निगाह दे विच ते तुसी चाड़ ही लिया होना है। बाकी जे किसी ने अपन अखा के स्कैनर साफ नहीं किए तो माड़े माड़े छिटे मार लो, तो पूरा आनंद बजन वाला है, बहुत ही सोहने सोहने शॉट घोड़े ने दिते है। बाकी ये किहड़े घोड़े का बच्चा है, किन्ने जानवर इन्हां दे फार्म ते है, किन्ना चेर हो गया इन्हां नू इस जगत दे नाल घोड़ा जगत दे नाल जुड़िया नू, सारियां गल्लां बातां आपां करांगे। जिदम तुहानू दस के हटिया जी पिंड हैगा इन्हां दा भागसर, तो जिहड़ा इन्हां नू पै जांदा जी श्री मुक्तसर साहब। तो सब तो पहलां तो जिन्ने भी भरा अपने नाल बैठे ने सारयां दा करदे आं जी आपां स्वागत, तो फिर छेड़दे आं अगली गल। जिहड़े जिहड़े घोड़े दे ओनर ने, मालक ने फार्म दे, उहनां दा आपां स्वागत करदे आं, तो उहनां नाल सारे भरावां दा स्वागत करदे आं। बाई जसकरन सिंह, रिंपा जी जिहनूं रिंपे दे नां नाल, रिंपा भागसर वाले दे नां नाल भी जाणिया जांदा है, सारे भरावां दा करदे आं जी स्वागत, फिर छेड़दे आं अगली गल। बई जी सारे भरावां नूं सति श्री अकाल जी, चैनल आम तो खास ते सारयां दा स्वागत है बई। तो बई रिंपे, गल कित्थों स्टार्ट करां, क्योंकि घोड़ा जगत दे विच काफ़ी टाइम हो गया, तत्तियां ठंडियां हवावां वेख के अज परमात्मा ने सान घोड़ा भी बख्शता। हाँ जी बख्श, पहला तो आप घोड़े तो ही स्टार्ट कर लिए बई, हाँ जी है ना, ये सब तो पहला ये दोस्तों झांत मराइए भी अपना जो सान घोड़ा है नुकरा ये किहड़े घोड़े का पुत है। परमात्मा दी अपार कृपा, गुलाबी पन भी पूरा है ना, गड्डी इंजन वांगू ज्यों ज्यों मगत गर्म हुंदा जांदा गुलाबी पन आउंदा जांदा है ना। ते तुहानू इह घोड़ा किन्ने चिर दा तुसीं अपने फार्म ते लिआंदा सीगा? इह जी आपां बच्चा ही पालिआ सीगा जी। बच्चा किन्ने चिर दा सी बई?
ਆਪਣੇ ਘਰੇ ਘੋੜੀ ਸੂਈ ਸੀ। ਅੱਛਾ ਘਰ ਦਾ ਯਾਨੀ ਕਿ ਘਰ ਦਾ ਜੰਪਲ ਹੈ ਆਪਣੇ ਨਾਲ। ਘਰ ਦਾ ਜੰਪਲ ਹੀ ਹੈ ਜੀ ਆਪਣੇ। ਜੀ ਤੇ ਹੁਣ ਇਹਦੀ ਏਜ ਕਿੰਨੀ ਹੋ ਗਈ ਬਾਈ? ਇਹ ਜੀ 3.5 ਸਾਲ ਦੀ ਉਮਰ ਹੋ ਗਈ ਹੁਣ। 3.5 ਸਾਲ। ਹਾਂਜੀ। ਤੇ ਹਾਈਟ ਕਿੰਨੀ ਕਰ ਗਿਆ ਬਾਈ? ਹਾਈਟ ਜੀ 64 ਕਰ ਗਿਆ ਜੀ। 64 ਕਰ ਗਿਆ। ਹਾਂਜੀ। ਵਾਹ ਜੀ ਵਾਹ। ਬਾਕੀ ਦੋਸਤੋ ਫੇਰ ਇੱਕ ਵਾਰੀ ਤੁਹਾਨੂੰ ਮੈਂ ਕਹਿ ਦਾਂ, ਤੁਸੀਂ ਜ਼ਰੂਰ ਬਾਈ ਦਾ ਇਹ ਬਾਈ ਪਹਿਲਾ ਸਾਨ ਘੋੜਾ ਹੈ ਆਪਣੇ ਕੋਲ ਕਿ ਇਦੋਂ ਪਹਿਲਾਂ ਵੀ ਕੋਈ ਸਾਨ ਘੋੜਾ ਪਾਲਿਆ ਸੀ? ਪਹਿਲਾਂ ਇਹੀ ਆਈ। ਪਹਿਲਾਂ ਪਾਲਿਆ ਜੀ? ਪਹਿਲਾਂ ਪਾਲਿਆ। ਤੇ ਪਹਿਲਾਂ ਹੀ ਸਾਪੀ ਕੱਢ ਮਾਰਿਆ ਵੀ ਨਹੀਂ ਰੱਖਣਾ ਤੇ ਚੰਗੇ ਹੀ ਰੱਖਣਾ। ਹਾਂਜੀ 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 ਸਾਪੀ ਆਈ ਬਸ। ਤੇ ਦੋਸਤੋ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਹਰੇਕ ਬੰਦੇ ਦਾ ਘੋੜਾ ਜਿਹੜਾ ਪਾਲਦਾ ਉਹ ਬੰਦੇ ਦੀ ਬਹੁਤ ਮਿਹਨਤ ਹੁੰਦੀ ਹੈ, ਉਹਦੇ ਪਿੱਛੇ ਬਹੁਤ ਸਟਰਗਲ ਹੁੰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ। ਤੇ ਬਾਕੀ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਦੋਸਤੋ, ਅਸੀਂ ਵੀਡੀਓ ਫਿਲਮਾ ਕੇ ਸਾਡਾ ਫਰਜ਼ ਹੈ ਤੁਹਾਡੇ ਰੂਬਰੂ ਕਰਨ ਦਾ, ਤੇ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਆਸ਼ੀਰਵਾਦ ਦੇ ਰੂਪ 'ਚ ਦੱਸਿਆ ਕਰੋ ਕਿ ਜਿਹੜਾ ਘੋੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਉਹ ਘੋੜੇ ਦੀ ਕੱਟ ਕੰਡੀਸ਼ਨ ਤੁਹਾਨੂੰ ਕਿਵੇਂ ਲੱਗੀ, ਤੁਹਾਨੂੰ ਕਿਵੇਂ ਉਹਦਾ ਰੰਗ ਰੂਪ ਲੱਗਾ, ਕੀ ਉਹਦੀ ਬੋਡੀ ਸਟਰਕਚਰ ਲੱਗਾ, ਸਾਰੀਆਂ ਗੱਲਾਂ ਬਾਤਾਂ ਜ਼ਰੂਰ ਸਾਨੂੰ ਦੱਸਿਆ ਕਰੋ। ਬਾਕੀ ਜਿਹੜੇ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਛਾ ਬਾਈ, ਜੇ ਮੈਂ ਗੱਲ ਕਰਾਂ ਸ਼ੌਂਕ ਦੀ, ਮੈਨੂੰ ਤਾਂ ਪਤਾ ਹੈ ਵੀ ਕਿੰਨਾ ਟਾਈਮ ਹੋ ਗਿਆ, ਹੁਣ ਆਪਾਂ ਸਰੋਤਿਆਂ ਨਾਲ ਸਾਂਝ ਪਾਈਏ ਵੀ ਕਿੰਨਾ ਟਾਈਮ ਹੋ ਗਿਆ ਸ਼ੌਂਕ ਨਾਲ ਜੁੜਿਆ ਨੂੰ। ਇਹ ਜੀ ਆਪਾਂ 9-10 ਸਾਲ ਹੋ ਗਏ ਜੀ। 9-10 ਸਾਲ ਹੋ ਗਏ। ਹਾਂਜੀ, ਪਹਿਲਾਂ ਘੋੜੀ ਆਪਾਂ 2013 ਚ ਲਿਆਂਦੀ ਸੀਗੀ ਜੀ। ਜੀ ਉੱਥੋਂ ਗਾਂ ਫਿਰ ਕੰਮ ਗਾਂ ਦੀ ਗਾਂ ਵਧੀ ਗਿਆ ਜੀ। ਜੀ ਮੁੜ ਕੇ ਇੱਕ ਘੋੜੀ ਜਿਵੇਂ ਲੈ ਲਈ, ਉਦੋਂ ਬਾਅਦ ਇੱਕ ਹੋਰ ਲੈ ਲਈ, ਫਾਰਮ 'ਤੇ ਫਿਰ 5-6 ਜਾਨਵਰ ਹੋ ਗਏ ਜੀ। ਜੀ ਉਸ ਤੋਂ ਬਾਅਦ ਫਿਰ ਬਾਜੀ ਮਹਾਰਾਜ ਦੀ ਕਿਰਪਾ ਨਾਲ ਚਲੋ ਆਪਣੇ ਕੋਲ ਆਸਾਨ ਆ ਗਿਆ ਜੀ। ਬਾਈ ਜਦੋਂ ਬੰਦਾ ਨਵਾਂ ਨਵਾਂ ਘੋੜੇ ਰੱਖਣ ਬਾਰੇ ਸੋਚਦਾ, ਹਾਂਜੀ, ਘਰਦਿਆਂ ਦਾ ਰਿਐਕਸ਼ਨ ਕਿੱਦਾਂ ਦਾ ਹੁੰਦਾ? ਤੁਹਾਡੇ ਘਰਦਿਆਂ ਦਾ, ਮਾਂ ਪਿਓ ਦਾ ਕਿੱਦਾਂ ਦਾ ਰਿਐਕਸ਼ਨ ਸੀਗਾ ਘੋੜੇ ਬਾਰੇ? ਆਪਣੇ ਘਰ ਤਾਂ ਬਹੁਤ ਵਧੀਆ ਸੀਗਾ ਜੀ। ਮੈਂ ਘਰੇ ਗੱਲ ਕੀਤੀ, ਮੈਂ ਆਪਣੇ ਘੋੜੀ ਰੱਖਣੀ ਆ, ਚੱਲ ਕੋਈ ਨੀ ਵੀ ਲੈ ਲਓ ਜੀ। ਹਾਂਜੀ, ਉਹ ਚਲੋ ਮੇਲਾ ਸੀ ਆਪਣਾ 2013 ਚ, ਮਾਘੀ ਦਾ ਮੇਲਾ ਸੀ ਮੁਕਤਸਰ ਜੀ, ਉੱਥੋਂ ਆਪਾਂ ਇੱਕ ਪਹਿਲੀ ਘੋੜੀ ਉੱਥੋਂ ਖਰੀਦੀ ਸੀਗੀ ਜੀ। ਵਾਹ ਜੀ ਵਾਹ। ਹਾਂਜੀ ਹਾਂਜੀ। ਤੇ ਫਿਰ ਲਏ ਝੂਟੇ ਮਾਟੇ ਪੂਰੇ? ਵਾਧੂ ਜੀ। ਤੇ ਬਾਪੂ ਜੀ ਆ ਨਾਲ ਬੈਠੇ ਨੇ, ਬਾਪੂ ਜੀ ਬਾਈ ਰਿੰਪੇ ਦੇ ਫਾਦਰ ਸਾਹਿਬ, ਅੰਕਲ ਜੀ ਤੁਹਾਡਾ ਵੀ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਹੋਰ ਕਹਿਣ ਸਿੱਤਾ ਜੀ, ਮੁੰਡਾ ਘੋੜੇ ਵਾਲਾ ਹੋ ਗਿਆ ਅੰਕਲ, ਹੁਣ ਤੇ ਕਿਵੇਂ ਦਾ ਮਹਿਸੂਸ ਹੁੰਦਾ? ਬਹੁਤ ਵਧੀਆ, ਬਹੁਤ ਖੁਸ਼ੀ ਹੈ ਜੀ। ਖੁਸ਼ੀ ਹੈ ਪੂਰੀ? ਪੂਰੀ ਖੁਸ਼ੀ ਹੈ ਜੀ। ਠੀਕ ਹੈ ਅੰਕਲ, ਇਹ ਵੀ ਝਾਤ ਮਰਾਈ ਆਪਾਂ ਦੋਸਤਾਂ ਨੂੰ ਵੀ ਜਿਹੜੇ ਦੋਸਤ ਜਿਹੜੇ ਮੰਨ ਲਓ ਬਾਪ ਦੀ ਕੈਟਾਗਰੀ ਜਦੋਂ ਆ ਜਾਂਦੀ ਹੈ, ਇੱਕ ਪਿਤਾ ਦਾ ਫਰਜ਼ ਆ ਜਾਂਦਾ, ਉਹ ਵੀ ਵੇਖਣਾ ਪੈਂਦਾ ਘੋੜਿਆਂ ਦੀ ਦੁਨੀਆ ਕਿਵੇਂ ਦੀ ਹੈ, ਤੇ ਤੁਸੀਂ ਆਪਣੇ ਬੇਟੇ 'ਚ ਕੀ ਵੇਖਿਆ ਕਿ ਇਹਨਾਂ ਨੂੰ ਘੋੜੇ ਰੱਖਣ ਲਈ ਤੁਸੀਂ ਕਿਹਾ ਵੀ ਹਾਂ ਘੋੜੇ ਰੱਖ ਲਾਂਗੇ? ਕਿਉਂਕਿ ਇਹ ਗੱਲ ਮੈਂ ਤਾਂ ਪੁੱਛ ਰਿਹਾ, ਕਈ ਵੀਰ ਘੋੜਾ ਰੱਖਣਾ ਚਾਹੁੰਦੇ ਆ ਪਰ ਉਹਨਾਂ ਦੇ ਮਾਂ ਪਿਓ ਨਹੀਂ ਮੰਨਦੇ, ਤੇ ਉਹਨਾਂ ਦੇ ਕੀ ਮੈਸੇਜ ਦੇਣਾ ਚਾਹੋਗੇ ਜੀ? ਮੈਨੂੰ ਤਾਂ ਪਹਿਲਾਂ ਇਹਨਾਂ ਦਾ ਬਹੁਤ ਸ਼ੌਂਕ ਸੀਗਾ, ਮੈਂ ਪਹਿਲਾਂ ਨਿੱਕੀ ਜਿਹੀ ਵਛੇਰੀ ਦੁੱਧ ਚੁੰਗਦੀ ਲੈ ਕੇ ਆਇਆ ਸਾਂ ਮੇਲੇ ਤੋਂ ਹੀ। ਵਾਹ ਜੀ ਵਾਹ। ਅੱਛਾ, ਤੇ ਉਹ ਬਹੁਤ ਪਾਲੀ ਸੀਗੀ ਸ਼ੌਂਕ ਨਾਲ ਜੀ, ਤੇ ਉਦੋਂ ਬਾਅਦ ਸਪੇਅਰ ਹੋ ਗਈ ਉਹ। ਉਦੋਂ ਬਾਅਦ ਮੈਂ ਆਖਿਆ ਯਾਰ ਕੋਈ ਗੱਲ ਨਹੀਂ ਕਿਤੇ, ਮੁੜ ਕੇ ਫਿਰ ਇਹਨੂੰ ਬੇਟੇ ਨੂੰ ਸ਼ੌਂਕ ਪੈ ਗਿਆ। ਹਾਂਜੀ। ਮੈਨੂੰ ਇਹਨਾਂ ਨੇ ਪੁੱਛਿਆ ਮੈਨੂੰ ਇਹਦੇ ਪਾਪਾ ਘੋੜੀ ਲੈਣੀ ਹੈ ਜੀ, ਮੈਂ ਕਿਹਾ ਲੈ ਆ ਜੀ। ਇਹਨਾਂ ਨੇ ਫਿਰ ਮੇਲੇ 'ਤੇ ਇੱਕ ਘੋੜੀ ਲਿਆਇਆ, ਮੈਨੂੰ ਇਹਦਾ ਕਿਸੇ ਜੀ ਨਹੀਂ ਲੱਗਣਾ ਇੱਕ ਹੋਰ ਲਿਆਈਏ, ਇੱਕ ਹੋਰ ਲਿਆਈ, ਫਿਰ ਉਦੋਂ ਮਗਰੋਂ ਫਿਰ 5-6 ਮਹੀਨਿਆਂ ਤੋਂ ਫਿਰ ਇੱਕ ਹੋਰ ਲਿਆਇਆ, ਇੱਕ ਹੋਰ ਲਿਆ, ਫਿਰ 4 ਇਹਨਾਂ ਨੇ ਮੁੱਲ ਹੀ ਖਰੀਦੀਆਂ ਸੀ। ਵਾਹ ਜੀ ਵਾਹ। ਚਲੋ ਹੁਣ ਤੇ ਮਾਲਕ ਨੇ ਬਹੁਤ ਇਹਦੇ 'ਚ ਜਿਲਾ ਗਿਲਾ ਨਹੀਂ ਕਰਿਆਗਾ ਜੀ, ਕਿਉਂ ਲਿਆਂਦੀਆਂ ਜਾਂ ਕੀ ਹੈ ਜੀ, ਚੱਲ ਠੀਕ ਹੈ ਜਿਹੜੀਆਂ ਲਿਆਂਦੀਆਂ। ਪਰ ਹੁਣ ਅੰਕਲ ਜੀ ਹੁਣ ਮਨ ਨੂੰ ਖੁਸ਼ੀ ਹੁੰਦੀ ਹੈ? ਹਾਂਜੀ ਹਾਂਜੀ। ਹੁਣ ਜਦੋਂ 4 ਰੁਪਏ ਵੀ ਘਰੇ ਆਉਂਦੇ ਆ ਉਦੋਂ ਵੀ ਮਾਂ ਪਿਓ ਦਾ ਵੀ ਹੌਸਲਾ ਵੱਧਦਾ, ਬੰਦੇ ਦਾ ਤੇ ਵੱਧਦਾ ਹੀ ਵੱਧਦਾ ਜੀ। ਤੇ ਦੋਸਤੋ ਬਹੁਤ ਵਧੀਆ ਗੱਲ ਕੀਤੀ ਅੰਕਲ ਨੇ ਵੀ ਇਹ ਕੰਮ ਦੇ ਵਿੱਚ ਸ਼ੌਂਕ ਤਾਂ ਹੈ ਹੀ ਹੈ, ਪਰ ਅੱਗੇ ਜਾ ਕੇ ਦੇਸ਼ ਤੁਸੀਂ ਇਹਨੂੰ ਇੱਕ ਕਾਰੋਬਾਰ ਦੇ ਬਿਜ਼ਨਸ ਦੇ ਤੌਰ 'ਤੇ ਵੀ ਵੇਖਿਆ ਜਾਵੇ ਤੇ ਬਹੁਤ ਵਧੀਆ ਕਾਰੋਬਾਰ ਬਣ ਸਕਦਾ। ਰਿੰਪੇ ਬਾਈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨਹੀਂ ਬਹੁਤ ਵਧੀਆ ਜੀ ਜੀ, ਨਾਲੇ ਸ਼ੌਂਕ ਦਾ ਸ਼ੌਂਕ ਆ ਜੀ ਜੀ, ਨਾਲੇ ਆਪਾਂ ਪਾਰਲੈਂਡ ਦਾ ਕੰਮ ਚੱਲੀ ਜਾਂਦਾ ਵਿੱਚ ਨਾਲ ਹੀ। ਬਾਈ ਇਹ ਸਵਾਲ ਮੈਂ ਤਾਂ ਪੁੱਛਿਆ ਵੀ ਜਿਹੜੇ ਭਰਾ ਫਿਰ ਗੱਲ ਉਹੀ ਆ ਜਾਂਦੀ ਨਵੇਂ ਘੋੜਾ ਬਾਰੇ ਰੱਖਣ ਬਾਰੇ ਸੋਚ ਰਹੇ ਨੇ, ਹਾਂਜੀ, ਉਹਨਾਂ ਨੂੰ ਇਹ ਗੱਲ ਦਾ ਗਿਆਨ ਜ਼ਰੂਰ 2-4 ਗੱਲਾਂ ਦੱਸੋ ਵੀ ਜਿਹੜਾ ਇਹਦੇ ਵਿੱਚ ਕਿੰਨੇ ਕੁ ਪੈਸੇ ਬਣਦੇ ਨੇ ਜਾਂ ਕਿਵੇਂ ਬਣਦੇ ਨੇ, ਕੀ ਹਿਸਾਬ ਕਿਤਾਬ ਹੈ ਅਤੇ ਕਿਉਂ ਰੱਖਣਾ ਚਾਹੀਦਾ ਘੋੜਾ? ਪੈਸੇ ਤਾਂ ਜੀ ਹੁਣ ਚੰਗਾ ਜਾਨਵਰ ਹੋਊਗਾ ਜੀ ਆਪਣੇ ਕੋਲ, ਚੰਗਾ ਗਾ ਆਪਾਂ ਬੱਚਾ ਲਾਵਾਂਗੇ ਉਹਦਾ ਜੀ, ਜੀ ਪ੍ਰੋਫਿਟ ਤਾਂ ਆਪਾਂ ਨੂੰ ਮਿਲਣਾ ਹੀ ਮਿਲਣਾ ਹੈ ਜੀ। ਹਾਂਜੀ ਠੀਕ ਹੈ ਬਾਈ। ਹਾਂਜੀ ਯਾਨੀ ਕਿ ਇਹਦੇ ਵਿੱਚ ਪ੍ਰੋਫਿਟ ਹੈਗਾ ਜੀ। ਹਾਂਜੀ ਠੀਕ ਹੈ। ਤੇ ਬਾਈ ਅੱਜ ਤੱਕ ਕਿੰਨੇ ਕੁ ਘੋੜੇ ਘੋੜੀਆਂ, ਹੋਰ ਕਿੰਨੇ ਜਾਨਵਰ ਨੇ ਆਪਣੇ ਫਾਰਮ 'ਤੇ? ਆਪਣੇ ਕੋਲ ਹੁਣ 7-8 ਜਾਨਵਰ ਹੈਗੇ ਆ ਜੀ। 7-8 ਜਾਨਵਰ ਹੈਗੇ ਆ। ਹਾਂਜੀ। ਘੋੜੀਆਂ ਬਾਈ ਸੇਲ ਪਰਚੇਜ ਦਾ ਵੀ ਕਰਦੇ ਹੋ ਕਿ ਜਾਂ ਮੰਨ ਲਓ ਬਰੀਡਿੰਗ ਵਾਸਤੇ ਰੱਖੀ? ਨਹੀਂ ਆਪਾਂ ਬਰੀਡਿੰਗ ਵਾਸਤੇ ਰੱਖੀਆਂ, ਸੇਲ ਪਰਚੇਜ ਦਾ ਕੰਮ ਨਹੀਂ। ਆਪਾਂ ਤਾਂ ਹੁਣ ਜਿਹੜੀ ਘੋੜੀ ਸੂ ਪੈਂਦੀ ਉਹਦਾ ਗਾਂ ਜਿਹੜਾ ਬੱਚਾ ਹੁੰਦਾ ਜੀ, ਜੀ ਆਪਾਂ 5-6 ਮਹੀਨੇ ਦਾ ਕਰਕੇ ਉਹ ਆਪਾਂ। ਅੱਛਾ, ਬੱਚੇ ਸੇਲ ਕਰਦੇ ਹੋ? ਬੱਚੇ ਸੇਲ ਕਰ ਦਈਦੇ ਆ। ਤੇ ਬੱਚੇ ਵੀ ਬੜੇ ਸੋਹਣੇ ਸਕਰੀਨ ਤੇ ਤੁਰੇ ਫਿਰਦੇ ਆ ਬਾਈ, ਬਹੁਤ ਸੋਹਣੇ ਆ। ਇਹਨਾਂ ਬੱਚਿਆਂ ਬਾਰੇ ਵੀ ਦੱਸ ਦਈਏ ਬਾਈ, ਇੱਕ ਤਾਂ ਉਹ ਕੱਲਾ ਵਛੇਰਾ ਹੈ ਜਿਹੜਾ, ਹਾਂਜੀ ਹਾਂਜੀ, ਉਹ ਬਹੁਤ ਸੋਹਣੇ, ਉਹ ਤਾਂ ਸਾਰੇ ਹੀ ਘੋੜੇ ਸੋਹਣੇ ਆ ਪਰ ਉਹ ਵੱਖਰੀ ਜੀ ਪਹਿਚਾਣ ਕੱਢਦਾ ਥੋੜੀ।
ਵੀਰਾ ਆਪਣਾ ਲੱਕੜਵਾਲੇ ਤੋਂ ਅੰਗਰੇਜ਼ ਸਿੰਘ ਅੰਗਰੇਜ਼ ਬੰਦਾ ਹਾਂਜੀ ਬਾਈ ਤੋਂ ਹੈਗਾ ਪ੍ਰਤਾਪ ਘੋੜਾ ਪ੍ਰਤਾਪ ਘੋੜਾ ਜੀ ਜੀ ਉਸ ਘੋੜੇ ਦਾ ਬੱਚਾ ਜੀ ਉਹ ਵਾਹ ਜੀ ਵਾਹ ਹਾਂਜੀ ਤੇ ਸਮੁੰਦਰ ਘੋੜੇ ਦਾ ਉਹਗਾ ਪੋਤਰਾ ਹੋ ਗਿਆ ਜੀ ਤੇ ਉਹ ਕਿੰਨੇ ਚਿਰ ਦਾ ਹੋ ਗਿਆ ਬਾਈ ਉਹ ਸਾਲ ਦਾ ਹੋ ਗਿਆ ਜੀ ਸਾਲ ਦਾ ਹੋ ਗਿਆ ਹਾਂਜੀ ਵਾਹ ਜੀ ਵਾਹ ਉਹਦੇ ਵਿੱਚ ਬਾਈ ਕੀ ਕੱਟ ਕੰਡੀਸ਼ਨ ਵੇਨੇ ਉਹ ਅੱਗੇ ਜਾ ਕੇ ਉਹਨੂੰ ਸਾਣ ਬਣਾਉਣਾ ਚਾਹੁੰਦੇ ਹੋ ਕਿ ਸੇਲ ਕਰਨਾ ਚਾਹੁੰਦੇ ਹੋ ਸਾਣ ਬਣਾਉਣਾ ਚਾਹੁੰਦੇ ਆ ਜੀ ਸਾਣ ਬਣਾਉਂਗੇ ਉਹ ਵਿੱਚ ਵੀ ਬਹੁਤ ਚੰਗੇ ਜੀ ਬੰਤਰੋ ਦੀ ਬਹੁਤ ਲੰਬਾਈ ਲੰਮੀ ਬਹੁਤ ਚੰਗੀ ਹੈ ਜੀ ਕੰਨਾਂ ਦਾ ਸਕੀਨ ਆ ਜੀ ਕੁੰਡੀਦਾਰ ਕੰਨ ਆ ਜੀ ਤੁਸੀਂ ਵੇਖੀ ਜਾਂਦੇ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਸਕੀਨ ਪਾਸੋਂ ਬਹੁਤ ਵਧੀਆ ਹੈ ਜੀ ਬੱਚਾ ਤਿਆਰ ਹੋਊਗਾ ਵਾਹ ਜੀ ਵਾਹ ਬਾਈ ਜਿੱਦਾਂ ਬਹੁਤ ਸੋਹਣੀ ਚਾਲ ਤੁਰਦਾ ਆਪਣਾ ਘੋੜਾ ਕਿਉਂਕਿ ਸੁਣੱਖੇ ਪਨ ਦੇ ਨਾਲ ਨਾਲ ਬੋਡੀ ਸਟਰਕਚਰ ਵੀ ਮਾਇਨੇ ਰੱਖਦਾ ਹੈ ਨਾ ਬੋਡੀ ਸਟਰਕਚਰ ਦੇ ਨਾਲ ਨਾਲ ਸੋਹਣਾ ਪਨ ਵੀ ਮਾਇਨੇ ਰੱਖਦਾ ਤੇ ਇਹ ਘੋੜੇ ਦੀ ਤੁਸੀਂ ਕਿੰਨਾ ਤੋਰਦੇ ਹੋ ਮੇਰੇ ਕਹਿਣ ਦਾ ਭਾਵ ਵੀ ਖੁਰਾਕ ਤਾਂ ਸਾਨ ਘੋੜੇ ਦੀ ਹੁੰਦੀ ਹੁੰਦੀ ਹੈ ਪਰ ਉਹਨੂੰ ਪਹੁੰਚਾਉਣ ਦੇ ਲਈ ਉਹਦੀ ਵਰਜਿਸ਼ ਵੀ ਜ਼ਰੂਰੀ ਹੈ ਤੇ ਕਿੰਨੇ ਕਿਲੋਮੀਟਰ ਤੋਰਦੇ ਹੋ ਜੀ ਡੇਲੀ ਨੂੰ 8-10 ਕਿਲੋਮੀਟਰ ਡੇਲੀ ਤੋਰ ਕੇ ਲਿਆਈਦਾ ਆ ਜਿਹੜਾ ਮੁੰਡਾ ਸਰਦਾਰ ਆਪਣੇ ਖਾਲਸਾ ਜੀ ਪਿੱਛੇ ਬੈਠਿਆ ਬਾਈ ਗੁਰਪ੍ਰੀਤ ਸਿੰਘ ਇਹ ਬਾਈ ਤੋਰ ਕੇ ਲਿਆਉਂਦਾ ਜੀ ਇਹ ਨਹੀਂ ਇਹਨਾਂ ਨੇ ਪਹਿਲਾਂ ਚਾਲ ਪਾਇਆ ਹੋਇਆ ਅੱਛਾ ਬਾਈ ਨੇ ਚਾਲੇ ਪਾਇਆ ਚਾਲੇ ਪਾਇਆ ਹੋਇਆ ਸੀਗਾ ਉਦੋਂ ਬਾਅਦ ਹੁਣ ਅਸੀਂ ਆਪ ਹੀ ਤੋਰਦੇ ਹਾਂ ਜੀ ਅੱਛਾ ਤੁਸੀਂ ਵੀ ਤੋਰਦੇ ਹੋ ਬੇਟਾ ਵੀ ਤੋਰ ਲੈਂਦਾ ਹਾਂਜੀ ਹਾਂਜੀ ਤੋਰ ਲੈਂਦੇ ਆ ਬਾਕੀ ਜਦੋਂ ਇਹ ਆਪਣੇ ਕੋਲੇ ਆਉਂਦੇ ਆ ਜੀ ਉਦੋਂ ਆਪਾਂ ਨੂੰ ਮਿਲ ਕੇ ਜ਼ਰੂਰ ਜਾਂਦੇ ਆ ਘੋੜੇ ਤੇ ਵੀ ਐ ਪੂਰਾ ਮੋਹ ਮੁਹੱਬਤ ਪੂਰੀ ਕਰਦੇ ਆ ਤੇ ਇੱਥੇ ਆ ਕੇ ਜਦੋਂ ਆਉਂਦੇ ਆ ਰਾਈਡਿੰਗ ਵੀ ਕਰਕੇ ਜਾਂਦੇ ਆ ਵਾਹ ਜੀ ਹਾਂਜੀ ਹਾਂਜੀ ਠੀਕ ਹੈ ਬਾਈ ਤੇ ਬਾਈ ਜੇ ਗੱਲ ਕਰਾਂ ਦੂਜੀਆਂ ਘੋੜੀਆਂ ਵੀ ਆਪਾਂ ਦਿਖਾਉਨੇ ਆ ਦਰਸ਼ਕਾਂ ਨੂੰ ਹੌਲੀ ਹੌਲੀ ਜਿਹੜੇ ਬੱਚਿਆਂ ਦੂਜਿਆਂ ਦੀ 3-4 ਬੱਚੇ ਨੇ ਤੁਹਾਡੇ ਕੋਲੇ ਉਹ ਸੇਲ ਵਾਸਤੇ ਆ ਜੀ ਨਹੀਂ ਉਹਨਾਂ ਚੋਂ ਨਹੀਂ ਸੇਲ ਖਾਈ ਕੋਈ ਜਾਣ ਅੱਛਾ ਉਹਨਾਂ 'ਚ ਕੋਈ ਨਹੀਂ ਕਰਨਾ ਹਾਂਜੀ ਕਿਉਂਕਿ ਮਨ ਬਣ ਗਿਆ ਕੋਈ ਵੇਖ ਵੀ ਲਵਾਂਗੇ ਜੀ ਵੀ ਜੇ ਕੋਈ ਚੰਗੀ ਆਫਰ ਆ ਗਈ ਤੁਹਾਨੂੰ ਦਰਸ਼ਕਾਂ ਵੱਲੋਂ ਹਾਂਜੀ ਹਾਂਜੀ ਜੇ ਕਿਸੇ ਨੂੰ ਚੰਗਾ ਲੱਗਿਆ ਉਹ ਤੁਹਾਨੂੰ ਫੋਨ ਕਰਕੇ ਕਨੈਕਟ ਕਰ ਸਕਦਾ ਵੀ ਇਰਾਦਾ ਬਣ ਸਕਦਾ ਹਾਂਜੀ ਇਰਾਦਾ ਬਣ ਸਕਦਾ ਲੈ ਵੀ ਦੋਸਤੋ ਬਾਈ ਨੇ ਕਹਿਦਾ ਵੀ ਇਰਾਦਾ ਜ਼ਰੂਰ ਬਣ ਸਕਦਾ ਬਾਕੀ ਭਾਈ ਤੁਸੀਂ ਬਾਈ ਦਾ ਨੰਬਰ ਆਪਾਂ ਦੇ ਤਾ ਸਕਰੀਨ ਤੇ ਤੁਸੀਂ ਜ਼ਰੂਰ ਬਾਈ ਰਿੰਪੇ ਨਾਲ ਗੱਲਬਾਤ ਜ਼ਰੂਰ ਕਰਿਓ ਵੱਡੀ ਗੱਲ ਇਹ ਹੈ ਵੀ ਬਾਈ ਦਾ ਪਹਿਲਾ ਸਾਨ ਘੋੜਾ ਯਾਰ ਕਮੈਂਟਾਂ ਦੇ ਵਿੱਚ ਵਧਾਈ ਤੇ ਦੇਣੀ ਦੇਣੀ ਆ ਤੁਸੀਂ ਮੈਨੂੰ ਪਤਾ ਹੈ ਤੁਸੀਂ ਬਹੁਤ ਮਾਣ ਸਤਿਕਾਰ ਬਖਸ਼ਦੇ ਹੋ ਇਸ ਕਰਕੇ ਫਿਰ ਤੋਂ ਤੁਹਾਡੇ ਦਿਲੀ ਰਿਣੀ ਆ ਤੇ ਪਰ ਇੱਕ ਵਾਰੀ ਫੋਨ ਵੀ ਬਾਈ ਨੂੰ ਜ਼ਰੂਰ ਲਾਇਓ ਕਿਉਂਕਿ ਬੰਦਾ ਇੰਟਰਵਿਊ ਦੇ ਵਿੱਚ ਵੀ ਸੋਹਣੀ ਗੱਲਬਾਤ ਕਰ ਜਾਂਦੇ ਆ ਤੇ ਜਦੋਂ ਆਪਾਂ ਮਿਲਣ ਜੁਲਣ ਹੁੰਦਾ ਹੈ ਆਪਣਾ ਜਾਂ ਆਪਣਾ ਮੰਨ ਕੇ ਚੱਲੋ ਫੋਨ ਤੇ ਗੱਲਬਾਤ ਹੋ ਜਾਂਦੀ ਹੈ ਉਦੋਂ ਗੱਲਬਾਤ ਹੋਰ ਵੀ ਵਧੀਆ ਹੋ ਜਾਂਦੀ ਹੈ ਬਾਈ ਫੋਨ ਫਾਨ ਚੱਕ ਲੈਂਦੇ ਹੋ ਹਾਂਜੀ ਹਾਂਜੀ ਠੀਕ ਹੈ ਬਾਈ ਫੋਨ 24 ਘੰਟੇ ਆਪਣਾ ਹੀ ਆਉਣ ਹੀ ਰਹਿੰਦਾ ਜੀ ਤੇ ਜਦੋਂ ਮਰਜ਼ੀ ਵੀਰ ਭਰਾ ਜਦੋਂ ਮਰਜ਼ੀ ਕੋਈ ਫੋਨ ਕਰਨੇ ਵਾਹ ਲੈ ਵੀ ਦੋਸਤੋ ਫੋਨ ਫਾਨ ਕਰਕੇ ਤੇ ਬਾਈ ਤੋਂ ਬਾਈ ਐਗਜੈਕਟ ਲੋਕੇਸ਼ਨ ਆਪਾਂ ਆਪਣੇ ਫਾਰਮ ਦੀ ਪਿੰਡ ਦੇ ਵਿੱਚ ਕਿੱਥੇ ਕੁ ਕਰਕੇ ਘਰ ਹੈ ਭਾਗ ਸਰ ਤਾਂ ਪਿੰਡ ਹੈ ਜੀ ਹਾਂਜੀ ਹਾਂਜੀ ਆਪਣਾ ਪਿੰਡ ਵੈਸੇ ਹੈ ਤਾਂ ਬਹੁਤ ਕਾਫੀ ਵੱਡਾ ਜੀ ਜੀ ਤੇ ਮੇਨ ਆਪਣਾ ਪਿੰਡ ਦੇ 40 ਘਰ ਆ ਜੀ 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 ਹਾਂਜੀ ਹਾਂਜੀ ਵੱਡਾ ਆਪਣਾ ਵੱਡਾ ਛੱਪੜ ਆ ਜੀ ਜੀ ਉਹ ਬਸ ਆਪਣੇ ਪਿੰਡ ਦੇ ਨੇੜੇ ਘਰ ਦੇ ਨੇੜੇ ਹੀ ਆ ਜੀ ਜੀ ਹਾਂਜੀ ਲੜਕੀਆਂ ਵਾਲਾ ਸਕੂਲ ਆ ਜੀ ਓਕੇ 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 ਕਿਉਂਕਿ ਭਾਗ ਸਰ ਦੇ ਵਿੱਚ ਬਹੁਤ ਵੱਡਾ ਨਾਂ ਭਾਗ ਸਰ ਦੇ ਵਿੱਚ ਹੈ ਬਾਈ ਰਾਜਵੀਰ ਜੀ ਦੇ ਵੀ ਬਹੁਤ ਵੱਡੇ ਘੋੜੇ ਨੇ ਬਹੁਤ ਨਾਂ ਕਮਾਇਆ ਘੋੜਿਆਂ ਨੇ ਉਸ ਤੋਂ ਬਾਅਦ ਹੋਰ ਵੀ 3-4 ਘੋੜਿਆਂ ਵਾਲੇ ਬੜੇ ਟੌਪ ਟੌਪ ਦੇ ਤੁਹਾਡੇ ਪਿੰਡ ਦੇ ਵਿੱਚ ਹੈਗੇ ਨੇ ਤੇ ਇੱਕ ਆਪਣਾ ਨਾਂ ਵੀ 14-15 ਸਾਲ ਹੋ ਗਏ ਹਨਾ ਤੁਹਾਨੂੰ ਘੋੜਿਆਂ ਦੇ ਵਿੱਚ ਵਿਚਰਦਿਆਂ ਨੂੰ ਮੈਂ ਤਾਂ ਕਰਕੇ ਐਡਰੈਸ ਪੁੱਛਿਆ ਹੈ ਵੀ ਅਗਲੇ ਨੂੰ ਅਬਲ ਤਾਂ ਫੋਨ ਲਾ ਕੇ ਹੀ ਆਉਂਦਾ ਜਿਹੜਾ ਬਾਈ ਹੁੰਦਾ ਹੈ ਨਾ ਭਰਾ ਠੀਕ ਹੈ ਬਾਈ ਤੇ ਬਾਈ ਜਿਹੜੀਆਂ ਦੂਜੀਆਂ ਘੋੜੀਆਂ ਨੇ ਸਾਰੀਆਂ ਹਾਂਜੀ ਬਹੁਤ ਸੋਹਣੀਆਂ ਸੋਹਣੀਆਂ ਨੇ ਤੇ ਉਹਨਾਂ ਦੇ ਕੋਈ ਹੈਗਾ ਵਿਚਾਰ ਦੇਣ ਦਾ ਜਾਂ ਨਹੀਂ ਹੈਗਾ ਨਹੀਂ ਵੱਡੀਆਂ ਘੋੜੀਆਂ ਚ ਤਾਂ ਨਹੀਂ ਉਹ ਤਾਂ ਜੀ ਆਪਾਂ ਲਾਈਆਂ ਜੀ ਬੱਚਿਆਂ ਤੇ ਹੀ ਆ ਜੀ ਹਾਂਜੀ ਵਧੀਆ ਬੱਚੇ ਤਾਂ ਆਪਾਂ ਦੇਈ ਜਾਂਦੀਆਂ ਜੀ ਜੀ ਬੱਚਿਆਂ ਚੋਂ ਚਲੋ ਜਿਹੜੇ ਛੋਟੇ ਬੱਚੇ ਉਹਨਾਂ ਚੋਂ ਵੀ ਆਪਾਂ ਮਨ ਬਣਾ ਲਾਂਗੇ ਜੀ ਠੀਕ ਹੈ ਬਾਈ ਤੇ ਬਾਈ ਜੇ ਗੱਲ ਕਰਾਂ ਮੈਂ ਘੋੜੇ ਦੇ ਸਰਵਿਸ ਆਨ ਕਰਤੀ ਜੀ ਇਹਦੀ ਹਾਂ ਇਹਦੀ ਸਰਵਿਸ ਆਨ ਆ ਜੀ ਹਾਂ ਕਿੰਨੇ ਪੈਸੇ ਫੀਸ ਰੱਖਤੀ ਜੀ ਇਹਦੀ ਫੀਸ ਹੋਣੀ 15,000 ਰੁਪਈਆ ਰੱਖੀ 15,000 ਰੱਖੀ ਹੈ ਹਾਂਜੀ ਤੇ ਬਾਈ ਜੇ ਦੀ ਗੱਲ ਕਰਾਂ ਰਿਜ਼ਲਟਾਂ ਦੀ ਰਿਜ਼ਲਟ ਆ ਗਏ ਜੀ ਰਿਜ਼ਲਟ ਬਾਈ ਜੀ ਹੁਣ ਆਪਣੇ ਘਰੇ ਤੁਸੀਂ ਵੇਖੋ ਜੀ ਪਹਿਲੀ ਬੱਚੀ ਆਪਣੇ ਘਰੇ ਹੀ ਆਈ ਆ ਜੀ ਵਾਹ ਜੀ ਵਾਹ ਬਸ਼ੇਰੀ ਆਈ ਆ ਬਸ਼ੇਰੀ ਆਈ ਆ ਹਾਂ ਵਾਹ ਜੀ ਕੋਕੇ ਵਰਗੀ ਆਈ ਹਾਂ ਕੋਈ ਸ਼ੱਕ ਨਹੀਂ ਬਾਈ ਕੋਈ ਸ਼ੱਕ ਕੰਨਾ ਕੁੰਨਾ ਦੀ ਪੂਰੀ ਕੁੰਡੀ ਜੀ ਥੋੜਾ ਬਹੁਤ ਚੰਗਾ ਜੀ ਜੀ ਬਾਕੀ ਦੋਸਤੋ ਤੁਸੀਂ ਆ ਜਿਹੜੇ ਸ਼ਾਟ ਵੇਖ ਰਹੇ ਹੋ ਇਸ ਟਾਈਮ ਪਿਆਰੀ ਜੀ ਬੱਚੀ ਤੁਹਾਡੇ ਫੋਨ ਦੀ ਸਕਰੀਨ ਤੇ ਤੁਰੀ ਫਿਰਦੀ ਹੈ ਨਾ ਪਹਿਲੀ ਬੱਚੀ ਆਈ ਅੱਛਾ ਪਹਿਲੀ ਬੱਚੀ ਹੈ ਬੱਚੀ ਆਪਣੇ ਘਰੇ ਆਈ ਇਹ ਪਹਿਲਾ ਰਿਜ਼ਲਟ ਤੇ ਬਾਈ ਦੇ ਘਰ ਹੀ ਆ ਗਿਆ ਤੇ ਬਾਕੀ ਤੁਸੀਂ ਮੋਹਰ ਲਾਉਣੀ ਹੈ ਕਿਉਂਕਿ ਸੰਗਤ 'ਚ ਰੱਬ ਵੱਸਦਾ ਤੇ ਤੁਸੀਂ ਜ਼ਰੂਰ ਸਾਨੂੰ ਦੱਸਿਓ ਵੀ ਤੁਹਾਨੂੰ ਇਹ ਬੱਚੀ ਵੀ ਕਿਵੇਂ ਲੱਗੀ ਤੇ ਬਾਕੀ ਜੇ ਕੋਈ ਇਹਨਾਂ ਤੋਂ ਸਟੱਡ ਸਰਵਿਸ ਦਾ ਫਾਇਦਾ ਲੈਣਾ ਚਾਹੁੰਦਾ ਹੈ ਕੋਈ ਵੀ ਭਰਾ ਇਹਨਾਂ ਤੋਂ ਮੰਨ ਲਓ ਵੀ ਆਪਣੀ ਘੋੜੀ ਕ੍ਰੋਸ ਕਰਵਾਉਣਾ ਚਾਹੁੰਦਾ ਹੈ ਤੇ ਤੁਹਾਨੂੰ ਘੋੜੇ ਦਾ ਇਕੱਲਾ ਪਾਰਟ ਦਿਖਾਤਾ ਤੁਸੀਂ ਭਾਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਹੁਤ ਵਧੀਆ ਬੰਦੇ ਨੇ ਬਹੁਤ ਦਿਲਦਾਰ ਬੰਦੇ ਨੇ ਬਹੁਤ ਦਲੇਰ ਬੰਦੇ ਨੇ ਐਂ ਕਹਿ ਸਕਦੇ ਆਪਾਂ ਤੇ ਕਦੇ ਗੇੜਾ ਜ਼ਰੂਰ ਮਾਰਿਓ ਭਾਵੇਂ ਤੁਸੀਂ ਘੋੜੀਆਂ ਨਵੀਆਂ ਨਵੀਆਂ ਰੱਖੀਆਂ ਹੀ ਨੇ ਹਜੇ ਰੱਖਣ ਦਾ ਸ਼ੌਂਕ ਹੀ ਰੱਖ ਰਹੇ ਹੋ ਭਾਵੇਂ ਸੋਚ ਹੀ ਰਹੇ ਹੋ ਤੇ ਪਰ ਤਾਂ ਵੀ ਇੱਕ ਵਾਰੀ ਬਾਈ ਨੂੰ ਮਿਲ ਕੇ ਜ਼ਰੂਰ ਜਾਇਓ ਯਾਰ ਬਹੁਤ ਹੌਸਲਾ ਅਫਜ਼ਾਈ ਕਰਦੇ ਨੇ ਨਵੇਂ ਬੰਦਿਆਂ ਦੀ ਬਹੁਤ ਸਪੋਰਟਿਵ ਨੇਚਰ ਹੈ ਬਾਈ ਦਾ ਕਹਿ ਸਕਦੇ ਹਾਂ
ਤੁਹਾਡੇ ਕਹਿਣ ਦਾ ਭਾਵ ਵੀ ਜੇ ਤੁਸੀਂ ਕੋਈ ਜਾਨਵਰ ਕਿਸੇ ਤੋਂ ਖਰੀਦੋ ਤਾਂ ਜਾਂ ਵੇਚੋ ਤੇ ਤੁਸੀਂ ਮਨ ਕੈਸ਼ ਹੀ ਪੇਮੈਂਟ ਦਾ ਕੈਸ਼ ਹੀ ਹਾਂਜੀ ਕੈਸ਼ ਦੇ ਵਾਸਤੇ ਹਾਂ ਠੀਕ ਹੈ ਬਾਈ ਤੇ ਬਾਈ ਹੋਰ ਕੋਈ ਆਪਾਂ ਨੂੰ 14-15 ਸਾਲ ਹੋ ਗਏ ਤੇ ਉਹ ਮੰਨ ਲਓ ਪ੍ਰੋਸੀਜਰ ਦੇ ਵਿੱਚ ਆ ਉਹਨੇ ਟਾਈਮ ਦੇ ਵਿੱਚ ਕੋਈ ਆਪਾਂ ਨੂੰ ਕੋਈ ਇਹੋ ਜਿਹੀ ਗੱਲ ਹੋ ਗਈ ਹੋਵੇ ਚੰਗੀ ਜਾਂ ਮਾੜੀ ਜਿਹੜੀ ਅਣਭੁੱਲਣ ਯੋਗ ਹੈ ਵੀ ਜਿਹੜੀ ਸਾਰੀ ਉਮਰ ਨਹੀਂ ਭੁੱਲ ਸਕਦੀ ਉਹ ਜ਼ਰੂਰ ਸਾਂਝ ਪਾਓ ਇਹ ਜੀ ਆਪਾਂ ਨਾ ਹੁਣ ਇਸੇ ਦਾ ਭਰਾ ਸੀਗਾ ਜੀ ਇੱਕ ਘੋੜਾ ਜੀ ਸੇਰਾ ਉਹ ਵੀ ਬਹੁਤ ਆਪਾਂ ਨੇ ਰੀਝਾਂ ਨਾਲ ਵਧੀਆ ਪਾਲਿਆ ਸੀ ਦੋ ਬੱਚੇ ਸੀ ਆਪਣੇ ਕੋਲ ਦੋ ਘੋੜੀਆਂ ਮਲਾਈਆਂ ਸੀ ਹੱਥੀ ਘੋੜੇ ਤੋਂ ਹੀ ਜੀ ਤੇ ਉਹਨਾਂ ਦੋਵਾਂ ਘੋੜੀਆਂ ਨੇ ਆਪਾਂ ਨੂੰ ਚਲੋ ਮਹਾਰਾਜ ਦੀ ਕਿਰਪਾ ਨਾਲ ਬੱਚੇ ਵਧੀਆ ਸੋਹਣੇ ਦੇ ਦਿੱਤੇ ਸੀ ਇਹ ਜੀ ਇੱਕ ਘੋੜਾ 2 ਸਾਲ ਦਾ ਹੋ ਗਿਆ ਪਿੱਛੇ ਜਿਹਾ ਐਕਸਪਾਇਰ ਹੋ ਗਿਆ ਸੀਗਾ ਜੀ ਉਹ ਵੀ ਬਹੁਤ ਸੋਹਣਾ ਸੀਗਾ ਬਸੇਰਾ ਜੀ ਅੱਛਾ ਉਹ ਉਸ ਘੋੜੇ ਤੇ ਆਪਣਾ ਹਜੇ ਵੀ ਵਟਸਐਪ ਨੰਬਰ ਭਲਵਾਨ ਕੋ ਨਾਂ ਰੱਖਿਆ ਸੀ ਉਸ ਘੋੜੇ ਦਾ ਭਲਵਾਨ ਹਾਂਜੀ ਹਾਂਜੀ ਉਹ ਹਜੇ ਵੀ ਉਹ ਚੱਲੀ ਜਾਂਦਾ ਜੀ ਚਲੋ ਵਾਹਿਗੁਰੂ ਨੇ ਬਾਈ ਉਹ ਤੋਂ ਚੰਗ ਹੋ ਸਕਦਾ ਕੋਈ ਚੰਗਾ ਸੋਚਿਆ ਹੋਵੇ ਹਨਾ ਤੇ ਪ੍ਰਮਾਤਮਾ ਨੇ ਬਹੁਤ ਸੋਹਣਾ ਆਪਾਂ ਨੂੰ ਜਨਮ ਬਖਸ਼ਤਾ ਹਨਾ ਤੇ ਇਹ ਘੋੜੇ ਆਪਣੇ ਦਾ ਨਾਂ ਸੌਰੀ ਮੈਂ ਪੁੱਛਣਾ ਭੁੱਲ ਗਿਆ ਇਹਦਾ ਨਾਂ ਕੀ ਰੱਖਤਾ ਇਹਦਾ ਨਾਂ ਅਰਜਨ ਰੱਖਿਆ ਜੀ ਅਰਜਨ ਹਾਂਜੀ ਯਾਨੀ ਕਿ ਅਰਜਨ ਇੱਕ ਤਾਂ ਰੌਲੀ ਵਾਲਾ ਹੈ ਤੇ ਇੱਕ ਅਰਜਨ ਭਾਗਸਰ ਵਾਲੇ ਦਾ ਨਾਂ ਚੱਲੂਗਾ ਹੁਣ ਉਹ ਆ ਜੀ ਵਾਲਾ ਉਹ ਵੀ ਦੋਸਤੋ ਨੋਟ ਕਰ ਲਿਓ ਘੋੜੇ ਦਾ ਨਾਂ ਰੱਖਦਾ ਅਰਜਨ ਭਾਗਸਰ ਵਾਲਾ ਤੇ ਬਾਈ ਕਹਿੰਦਾ ਵੀ ਅੱਜ ਤੋਂ ਬਾਅਦ ਭਾਗਸਰ ਦੇ ਨਾਂ ਤੇ ਕਿਉਂਕਿ ਪਿੰਡ ਨੂੰ ਇਹ ਸਾਰਾ ਇਲਾਕਾ ਹੀ ਇਦਾਂ ਦਾ ਕਿਉਂਕਿ ਆਪਣੇ ਤੋਂ ਜ਼ਿਆਦਾ ਇਹ ਪਿੰਡ ਨੂੰ ਮਹੱਤਵ ਦਿੰਦੇ ਨੇ ਪਿੰਡ ਦੇ ਲੋਕਾਂ ਨੂੰ ਮਹੱਤਵ ਦਿੰਦੇ ਨੇ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਤੇ ਆਪਣੇ ਪਿੰਡ ਨੂੰ ਆਪਣੇ ਮਾਂ ਪਿਓ ਨੂੰ ਆਪਣੇ ਵੱਡਿਆਂ ਨੂੰ ਅਦਬ ਤੇ ਸਤਿਕਾਰ ਦੇਣਾ ਸਾਡਾ ਫਰਜ਼ ਵੀ ਬਣਦਾ ਤੇ ਬਾਕੀ ਬਾਈ ਹੋਰ ਕੋਈ ਗੱਲਬਾਤ ਕਰਨੀ ਹੋਵੇ ਤਾਂ ਬਸ ਜੀ ਓਕੇ ਰਿਪੋਰਟਾਂ ਖੁਸ਼ ਹੈ ਪੂਰਾ ਮਨ ਖੁਸ਼ ਹੈ ਜੀ ਖੁਸ਼ ਐ ਪੂਰੀ ਤਸੱਲੀ ਹੈ ਵਧੀਆ ਚਲੋ ਬਹੁਤ ਵਧੀਆ ਗੱਲ ਹੈ ਬਾਈ ਤੇ ਬਾਈ ਪਿੱਛੇ ਆ ਦੋਸਤੋ ਆਪਣਾ ਬੈਠਾ ਭਰਾ ਇੱਕ ਬਾਈ ਗੁਰਪ੍ਰੀਤ ਸਿੰਘ ਖਾਲਸਾ ਜੀ ਮਗਰ ਬੈਠੇ ਬਾਈ ਥੋੜ੍ਹਾ ਗਾਹ ਨੂੰ ਆ ਤੇ ਬਾਈ ਨਾ ਬਹੁਤ ਸੋਹਣੇ ਇਹ ਘੋੜੇ ਤੋਰਦਾ ਬਾਕੀ ਜਿਹੜੀ ਚਾਲ ਚੂਲ ਹੈ ਇਹ ਸਾਰੀ ਬਾਈ ਨੇ ਆਪਣੇ ਇਸ ਘੋੜੇ ਨੂੰ ਵੀ ਬਾਈ ਨੇ ਪਾਈ ਹੈ ਬਾਈ ਸਤਿ ਸ਼੍ਰੀ ਅਕਾਲ ਹੋਰ ਬਾਈ ਕਹਿਮ ਸੇਤਾਂ ਓਕੇ ਰਿਪੋਰਟਾਂ ਅੱਜ ਬਾਈ ਨਾਲ ਗੱਲ ਤਾਂ ਦੋਸਤੋ ਬੜੇ ਚਿਰ ਦੀ ਹੁੰਦੀ ਸੀ ਤੇ ਪਰ ਪ੍ਰਮਾਤਮਾ ਨੇ ਮੇਲ ਸਾਡੇ ਅੱਜ ਕਰਾਏ ਹੈ ਤੇ ਬੜੇ ਵਧੀਆ ਨੇਚਰ ਦੇ ਮਾਲਕ ਨੇ ਬਾਈ ਜੀ ਹੋਣੀ ਵੀ ਖਾਲਸਾ ਜੀ ਤੇ ਬਾਈ ਇਹ ਘੋੜਾ ਤੁਸੀਂ ਚਾਲੇ ਪਾਉਂਦੇ ਹੋ ਤੇ ਕਿੰਨੇ ਦਿਨਾਂ ਦੇ ਵਿੱਚ ਕਿੰਨੇ ਦਿਨਾਂ ਦਾ ਪ੍ਰੋਸੀਜਰ ਹੁੰਦਾ ਉਹ ਘੋੜੇ ਤੇ ਬੋਡੀ ਸਟਰਕਚਰ ਤੇ ਡਿਪੈਂਡ ਕਰਦਾ એનર્ਜੀ ਤੇ ਡਿਪੈਂਡ ਕਰਦਾ ਜੀ ਓਕੇ ਤੇ ਬੋਡੀ weight ਤੇ ਵੀ ਡਿਪੈਂਡ ਕਰਦਾ ਜ਼ਿਆਦਾ ਹਨਾ ਤੇ ਮਾਈਂਡ ਤੇ ਸਭ ਤੋਂ ਜ਼ਿਆਦਾ ਡਿਪੈਂਡ ਕਰਦਾ ਇਹ ਘੱਟ ਤੋਂ ਘੱਟ ਮੰਨ ਕੇ ਚਲੋ ਕਿੰਨੇ ਦਿਨ ਤੇ ਵੱਧ ਤੋਂ ਵੱਧ ਘੋੜਾ ਇੱਕ ਕਿੰਨੇ ਦਿਨ ਲੈ ਜਾਂਦਾ 6 ਦਿਨਾਂ ਦੇ ਵਿੱਚ ਮੰਨ ਲਓ ਵਧੀਆ ਰੈਡੀ ਹੋ ਜਾਂਦਾ ਉਸ ਤੋਂ ਬਾਅਦ ਉਹਦਾ ਸਟੈਮਿਨਾ ਬਣਾਉਣਾ ਜਿਹੜਾ ਜਾਂ ਚਾਲ ਦੇ ਵੱਖਰੇ ਵੱਖਰੀਆਂ ਚੀਜ਼ਾਂ ਹੁੰਦੀਆਂ ਜੀ ਉਹਨਾਂ ਤੇ ਟਾਈਮ ਲੱਗਦਾ ਜੀ ਮਤਲਬ 6 ਦਿਨਾਂ ਦੇ ਵਿੱਚ ਪੂਰਾ ਵਧੀਆ ਕੰਟਰੋਲ ਹੋ ਜਾਂਦਾ ਉਹ ਆ ਜੀ ਵਾ ਤੇ ਦੋਸਤੋ ਜੇ ਤੁਸੀਂ ਵੀ ਘੋੜਾ ਆਪਣਾ ਕੋਈ ਵੀ ਚਾਲੇ ਪਾਉਣਾ ਹੋਵੇ ਤੇ ਬਾਈ ਦਾ ਨੰਬਰ ਵੀ ਮੈਂ ਥੱਲੇ ਦੇ ਦਿੱਤਾ ਕਰੀ ਬਾਈ ਨੰਬਰ ਵੀ ਬੋਲ ਦਿਆ ਉਹਦਾ ਹਾਂਜੀ ਹਾਂਜੀ ਜੀ ਮੇਰਾ ਵਟਸਐਪ ਨੰਬਰ ਹੈਗਾ ਜੀ 8540-6299 ਜੀ ਇਹ ਮੇਰਾ ਵਟਸਐਪ ਇਹ ਉਦਾਂ ਵਟਸਐਪ ਤੇ ਵੀ ਲੱਗ ਜਾਂਦਾ ਤੇ ਵੈਸੇ ਵੀ ਲੱਗ ਜਾਂਦਾ ਜੀ ਤੇ ਤੁਹਾਨੂੰ ਕੋਈ ਮੈਸੇਜ ਵੀ ਤੁਸੀਂ ਬਾਈ ਨੂੰ ਕਰ ਸਕਦੇ ਹੋ ਤੇ ਤੁਸੀਂ ਬਾਈ ਨੂੰ ਫੋਨ ਵੀ ਕਰ ਸਕਦੇ ਹੋ ਇਹ ਵੀ ਤੁਹਾਡੇ ਲਈ ਇੱਕ ਹੋਰ ਆਪਾਂ ਨਾਲ ਲੋ ਵੀ ਸੁਖਾਲਾ ਕਰਤਾ ਕੰਮ ਕਈ ਭਰਾ ਪੁੱਛਦੇ ਹੁੰਦੇ ਆ ਫੋਨ ਕਰਕੇ ਵੀ ਬਾਈ ਚਾਲ ਪਾਉਣਾ ਘੋੜੇ ਨੂੰ ਜਾਂ ਕਿਹੜਾ ਬਾਈ ਚੰਗਾ ਰਹੂਗਾ ਤੁਸੀਂ ਨੰਬਰ ਦਿਓ ਤੇ ਆਪਾਂ ਬਾਈ ਕੰਮ ਵੀ ਵੇਖ ਲਿਆ ਅੱਜ ਬਾਈ ਦਾ ਤੇ ਬਾਈ ਦੇ ਦਰਸ਼ਨ ਮੇਲੇ ਵੀ ਹੋ ਗਏ ਤੇ ਬਾਕੀ ਸੁਭਾਅ ਦਾ ਵੀ ਬਾਈ ਚੰਗਾ ਤੇ ਬਾਕੀ ਬਾਈ ਫੀਸ ਵੀ ਦੱਸ ਦਈਏ ਆਪਾਂ ਕਿੰਨੇ ਕੁ ਪੈਸੇ ਲੈਂਦੇ ਹੋ ਜੀ ਘੋੜਾ ਤੋਰਨ ਦਾ ਜੀ ਉਹ ਮਾਲਕ ਤੇ ਡਿਪੈਂਡ ਹੈ ਵੀ ਉਹ ਸਿਖਾਉਣਾ ਕੀ ਚਾਹੁੰਦੇ ਆ ਜੀ ਹਾਂਜੀ ਜਿੱਦਾਂ ਹੈਂਡ ਰੋਲ ਕਰਾਉਂਦੇ ਆ ਬੱਚਿਆਂ ਨੂੰ ਹਨਾ ਜੇ ਸ਼ੋਅ ਕੁਆਲਿਟੀ ਵਾਲੇ ਉਹਨਾਂ ਦਾ 15,000 ਰੁਪਇਆ ਹੁੰਦਾ ਜੀ ਡੋਰ ਤੇ ਤੋਰਦੇ ਉਹਦਾ 30,000 ਰੁਪਇਆ ਜੀ ਤੇ ਜੇਕਰ ਆਪਣਾ ਜਿੱਦਾਂ ਸਾਨ ਘੋੜਿਆਂ ਨੂੰ ਆਪਾਂ ਰੁਹਾਲ ਤੋਰਦੇ ਆ ਇਕੱਲਾ ਜੀ ਉਹਦੇ 'ਚ ਅਸੀਂ ਵਾਕਿੰਗ ਕਰਾਉਂਦੇ ਆ ਗਾਮ ਚਾਲ ਕਰਾਉਂਦੇ ਆ ਤੇ ਰੁਹਾਲ ਕਰਾਉਂਦੇ ਆ ਜੀ ਤੇ ਨਾਲ ਡੋਰਾਂ ਤੇ ਵੀ ਕਰਾਉਂਦੇ ਉਹਦਾ 30,000 ਰੁਪਇਆ ਹੁੰਦਾ ਜੀ ਜੇਕਰ ਰੇਵੀਆ ਤੇ ਰੁਹਾਲ ਕਰਾਉਣਾ ਹੁੰਦਾ ਉਹਦੇ 'ਚ ਵੀ ਵਾਕਿੰਗ ਵਗੈਰਾ ਸਾਰਾ ਕੁਝ ਹੁੰਦਾ ਜੀ ਉਹਦੀ ਸਪੀਡ ਹੁੰਦੀ ਹੈ ਮੰਨ ਲਓ 20-25 ਪਲੱਸ ਓਕੇ ਜੀ ਉਹਦਾ 60,000 ਰੁਪਇਆ ਹੁੰਦਾ ਓਕੇ ਕੀ ਆ ਜਿਹੜੀ ਟ੍ਰੇਨਿੰਗ ਪੀਰੀਅਡ ਹੈ ਉਹ ਜ਼ਿਆਦਾ ਲੌਂਗ ਹੁੰਦਾ ਓਕੇ ਯਾਨੀ ਕਿ ਮਿਹਨਤ ਜ਼ਿਆਦੀ ਲੱਗਦੀ ਹੈ ਮਿਹਨਤ ਦਾ ਹੀ ਮੁੱਲ ਹੈ ਲੱਗ ਜਾਂਦੀ ਹੈ 1 ਮਹੀਨੇ ਦਾ ਕੰਮ ਉਹ ਆ ਜੀ ਠੀਕ ਹੈ ਬਾਈ ਜੀ ਚਲੋ ਵੀ ਦੋਸਤੋ ਜੇ ਤੁਹਾਨੂੰ ਬਾਈ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਬਾਈ ਦਾ ਕੰਮ ਤੁਹਾਨੂੰ ਵਿਖਾਤਾ ਹੈ ਘੋੜਾ ਤੋਰ ਕੇ ਤੇ ਤੁਹਾਨੂੰ ਚੰਗਾ ਲੱਗਾ ਤੇ ਜ਼ਰੂਰ ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਕਿਵੇਂ ਲੱਗੀ ਗੱਲਾਂ ਬਾਤਾਂ ਕਿਵੇਂ ਲੱਗੀਆਂ ਵੱਡੀ ਗੱਲ ਘੋੜਾ ਕਿਵੇਂ ਲੱਗਾ ਤੇ ਫਿਰ ਤੋਂ ਮੈਂ ਤੁਹਾਨੂੰ ਆਨਾ ਵੀ ਬਾਈ ਨੂੰ ਵਧਾਈਆਂ ਕਮੈਂਟਾਂ 'ਚ ਵੀ ਜ਼ਰੂਰ ਦਿਓ ਤੇ ਫੋਨ ਵੀ ਜ਼ਰੂਰ ਲਾਇਓ ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਮੇਰੇ ਭਰਾ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਭਰਾ ਕਮੈਂਟ ਕਰਦੇ ਨੇ ਸਾਰਿਆਂ ਦਾ ਹੀ ਧੰਨਵਾਦ ਹੈ ਤੇ ਪਰ ਬੇਨਤੀ ਇਹ ਹੈ ਦੋਸਤੋ ਕਿ ਤੁਸੀਂ ਬਹੁਤ ਸਪੋਰਟ ਕਰਦੇ ਹੋ ਸਾਡੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ ਪਰ ਇੱਥੇ ਇੰਨਾ ਕਿ ਯਾਰ ਦਿਲ ਨੂੰ ਸਾਡੇ ਨੂੰ ਨਾ ਤਸੱਲੀ ਨਹੀਂ ਹੋ ਰਹੀ ਵੀ ਕਿਉਂਕਿ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਦੇ ਤੇ ਬੇਨਤੀ ਇਹ ਹੈ ਬਾਈ ਵੀ ਵੱਧ ਤੋਂ ਵੱਧ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਨਵੇਂ ਤੋਂ ਨਵਾਂ ਜਾਨਵਰ ਵਧੀਆ ਤੋਂ ਵਧੀਆ ਸਿਰ ਕੱਢਵਾਂ ਜਾਨਵਰ ਲੈ ਕੇ ਆਉਂਦੇ ਰਹੀਏ ਤੇ ਤੁਹਾਡਾ ਇਦਾਂ ਹੀ ਸਾਡਾ ਵੀ ਮੰਨ ਕੇ ਚਲੋ ਹੌਸਲਾ ਵੱਧਦਾ ਤੇ ਅਸੀਂ ਤੁਹਾਡੇ ਲਈ ਵੀ ਕੁਛ ਨਾ ਕੁਛ ਕਰ ਪਾਉਂਦੇ ਹਾਂ ਬਾਕੀ ਚੈਨਲ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਜ਼ਰੂਰ ਦਬਾਇਓ